कितनी जी 45 45 इंच 45 चौड़ाई देखो। पैंतालीस 45 बाई 45 मुरब्बा शक्ल कितने बन गए पौने अच्छा। पौने 3 पौने 4 चौड़ाई देखो ऐदी चौड़ाई देखो। पट्टी की चौड़ाई देखो 3 तीन इंच। 3 इंच 3 इंच 3 नहीं है तकरीबन 3 इंच बस ठीक है। ए चैड़ी ਇਹ ਕਿੰਨੀ ये 4 पौने 5 पौने 5 नहीं 4 2 ਇਹ ਵਿੱਚ ਕਰ ਲਈਏ ਜਿਹੜੀ ਇਹ ਚੈੜੀ ਹੈ ਆ ਇੱਕ ਸ਼ੁਰੂ ਸ਼ੈਡਾਂ ਲੱਗੀ ਲਈ। ਹੈ ਪੌਣੇ 5 ਹਾਂ ਪੌਣੇ 5 ਸ਼ੁਰੂ ਵਿੱਚ ਇਹ ਤਿੰਨ ਛੋਟੀਆਂ ਨੇ ਹਾਂ ਇਹ ਫਿਰ ਪੌਣੇ 5 ਇਹ ਤਿੰਨ ਛੋਟੀਆਂ ਨੇ ਇਹ ਫਿਰ ਪੌਣੇ 5 ਠੀਕ ਹੈ ਤੇ ਇਹਦੇ ਥੱਲੇ ਜਿਹੜਾ ਇਹ ਜਿਹਾ ਇਹਦੀ ਹਾਈਟ ਇੱਥੋਂ ਵੇਖ ਲਓ एक गुटका लगा ਇਹ ਜਿਹਾ ਤੇ ਇਹ ਤਕਰੀਬਨ 5.5 ਇੰਚ ਦਾ ਉਹ ਇਹਦੀ ਹਾਈਟ ਹੈ ਹੂੰ ਅੱਛਾ आ गुटका ठीक है हाँ आ गुटका ठीक है ਇਹ ਵੀ ਉਨਾ ਹੀ ਹੈ। ਹਾਂ ये भी नहीं है लेकिन एक गुटका लकड़ का और दूसरा पलाई का बस ठीक हो गया। अच्छा अच्छा है लाओ है दो। ਸਾਈਡ ਤੇ ਰੱਖਿਓ ਤੁਸੀਂ ਸਿੱਧਾ ਪਾਸਾ ਸਹੀ ਕਰਨਾ गैप ਦਾ ਕੋਈ एक इंच। ਡੇਟ 1.5 इंच ਡੇਢ ਇੰਚ ਹੁਣ ਇਹ ਰੱਖ ਕੇ ਇਹ ਇੱਕ ਇੰਚ ਦੀ ਫਟੀ ਹੈ ਇੱਥੇ ਰੱਖ ਲਓ ਯਾਰ ਬਾਹਰ ਰੱਖੋ ਨਾ ਗੰਢ ਦੇ ਸਾਹਮਣੇ ਰੱਖ ਦੇ ਮੈਂ ਤੁਹਾਡਾ ਦਾ ਕੰਮ ਹੈ ਕਰਨਾ साफ आधी इंच ਇਹ ਇੰਚ ਤੇ ਅੱਧੀ ਇੰਚ ਦਾ ਅਸੀਂ ਗੈਪ ਰੱਖਣਾ आधी इंच का गैप ठीक है। अगर बच्चे वास्ते तैयार करना हो फिर इन्हें इत्थे करना सेंटर दे विच आ बच्चे वास्ते तैयार बच्चे वैसे फिर मेरा कितना रह गया फिर ਇਹਦਾ ਤਕਰੀਬਨ ਪੁਆਇੰਟਾਂ 'ਚ ਹੀ ਨਾ ਵਾ ਇਹਦੇ ਕਰ ਲੋਗੇ 250 ਉੱਤਰ 250 ਉਧਰ ਇੱਧਰ 2.5 ਉਧਰ 2.5 ਉਧਰ ਹੋ ਗਿਆ अच्छा सही ये हो गया पायलट ਅਮਰਤਾ ਪੱਕਾ ਦੇ ਕੋਈ ਖੜੇ ਵੀ ਲੱਗਣਾ ਉਹਨੂੰ ਚੈੱਕ ਕਰਨਾ ਜੇ ਕੰਮ ਵਾਸਤੇ ਆਉਂਦੇ ਜਲਦੀ ਕਰੋ एक मिनट है ਇਹਨੂੰ ਲਿਆਓ ਲੈ ਜੀ पीछे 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 ਇਹਦੀ ਹਾਈਟ ਦੇਖੋ ਕਿੰਨੀ ਹੈ ਇਹਦੀ 10 ਨਹੀਂ ਮੈਂ ਦਣਾ ਚੱਕੀ ਕੀ ਨਹੀਂ 5.5 ਇੰਚ ਹੋ ਗਿਆ एनु लगे करियो ਇਹਨੂੰ ਇਹ ਥੱਲੇ ਗੁੱਲਾ ਲੱਗਣਾ ਨਾ ਕੋਈ ਲੱਗੀ ਜਾ ਵੀ ਹੈ ਨਹੀਂ ਇਹਦੇ ਥੱਲੇ ਆ ਕੇ ਗੁੱਲਾ ਲੱਗ ਜਾਵੇ ਲੱਗ ਸਕਦਾ ਨਾ चलो छोड़ो ਇਹਨੂੰ ਆਖ ਜੀਏ ਜਾਂਦੇ ਕਿ ਇਹ ਵੀ ਸਾਨੂੰ ਚਾਹੀਦਾ ਹਾਂ ਨਾ ਇਹ ਉਮਰ 7 ਤੇ रखियो 5 ਇਸ ਤਰ੍ਹਾਂ 5 5 ਇਹਦਾ 7 ਹੈ ਇਹਦੇ 7 7 ਹੋਣੇ ਵਾਕਿਆ 7 ਕਰੋ। ਇਹ ਕੀ ਮੈਂ ਸੱਤ ਜੀ ਜੀ ਉੱਥੇ ਰੱਖ ਕੇ ਬੱਚੇ ਨੇ ਇੰਤਜ਼ਾਮ ਕਰ ਦਿੰਦੇ ਫਿਰ ਉਹ ਜਿੱਥੇ ਨਹੀਂ ਸਾਰਾ ਉੱਤੇ ਕਿਉਂ ਗਈ ਬਿਲਕੁਲ ਬਿਲਕੁਲ ਇਹ 2 ਇੰਚ 5 ਇੰਚ ਦਾ ਜਾਂ 5.5 ਦਾ ਅਸੀਂ ਗੁਟਕਾ ਲਾਣਾ ਵਿਚਾਰ ਇਹਨੂੰ ਗੁਟਕਾ ਲਵਾਉਣਾ ठीक है चलो ਬਤਾ ਇਹ ਗੁਟਕੇ ਦੇ ਕੋਲ ਪੇ ਨਾ गुटके कितने ने गुटके जरा दसो ਆ ਗੁਟਕਾ ਤੇ ਇਹ ਅੱਗ ਵਾਸਤੇ ਕੰਮ ਆਉਂਦਾ ਛਲੀਆਂ ਛਲੀਆਂ ਭੁੰਨਣ ਵਾਲੇ ਸਾਡੇ ਇਲਾਕੇ 'ਚ ਰੱਖਦੇ ਆ ਉਹ ਤੁਹਾਨੂੰ ਕੱਢ ਕੇ ਦਿਖਾਉਂਦਾ ਮੈਂ ਇਹ ਇਧਰ ਆਓ ਆ ਗੁਟਕਾ ਇਹ ਕਿੱਕਰ ਦੇ ਗੁਟਕਾ ਤੋੜ ਦੀ ਕਿੱਕਰ ਦਾ ਕਿੱਕਰ ठीक है। ਹਾਂ ਉਹਨੂੰ ਦੱਸਿਓ ਆਹੋ ਮਤਲਬ ਉਹਨੂੰ ਦੱਸਿਓ
ਕੇ ਵੀ